ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਕਿਉਂਕਿ ਜਿਹੜੀ ਵੀ ਕਲਕੱਤਾ ਦਾ ਤੁਸੀਂ ਜ਼ਿਕਰ ਕੀਤਾ, ਰੇਪ ਐਂਡ ਮਰਡਰ ਦਾ ਮਾਮਲਾ ਹੋਇਆ, ਉਸ ਤੋਂ ਬਾਅਦ ਡਾਕਟਰਸ ਦੀ ਸਟ੍ਰਾਈਕ ਹੋਈ, ਕਈ ਵੱਡਾ ਹੰਗਾਮਾ ਹੋਇਆ, ਉਹਨਾਂ ਦੀ ਜਿਹੜੀ ਮੇਨ ਡਿਮਾਂਡ ਸੀ ਉਹ ਇਹੀ ਸੀ ਕਿ ਸਾਡੀ ਸਿਕਿਉਰਿਟੀ ਨੂੰ ਲੈ ਕੇ, ਚਾਹੇ ਉਹ ਫੀਮੇਲ ਡਾਕਟਰ ਸਟਾਫ ਹੋਵੇ, ਰਾਤ ਦਾ ਨਰਸਿੰਗ ਸਟਾਫ ਹੋਵੇ, ਪੈਰਾ ਮੈਡੀਕਲ ਸਟਾਫ ਹੋਵੇ, ਲੇਕਿਨ ਇੱਥੇ ਡਕੌਲੀ ਦਾ ਸਰਕਾਰੀ ਹਸਪਤਾਲ ਹੈ ਔਰ ਇਸ ਤਰ੍ਹਾਂ ਦਾ ਸਿਚੁਏਸ਼ਨ ਬੜੇ ਹਾਲਾਤ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਸਿਕਿਉਰਿਟੀ ਗਾਰਡ ਇੱਥੇ ਮੌਜੂਦ ਹੀ ਨਹੀਂ ਹੈ, ਜਿਹੜੀ ਡਾਕਟਰਸ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਅਧਿਕਾਰੀਆਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਸਿਕਿਉਰਿਟੀ ਗਾਰਡ ਇਸ ਹਸਪਤਾਲ ਦੇ ਵਿੱਚ ਨਹੀਂ ਔਰ ਜ਼ਿਆਦਾਤਰ ਨਾਈਟ ਸ਼ਿਫਟ ਦੇ ਵਿੱਚ ਫੀਮੇਲ ਡਾਕਟਰ ਹੁੰਦੇ ਹੈ, ਫੀਮੇਲ ਨਰਸਿੰਗ ਸਟਾਫ ਹੁੰਦਾ। ਇਹ ਇੰਜੈਕਸ਼ਨ ਰੂਮ ਹੈ ਜਿੱਥੇ ਇਹ ਪੂਰਾ ਵਾਕਿਆ ਹੋਇਆ, ਜਿੱਥੇ ਉਹ ਵੜੇ ਸੀ, ਅੰਦਰ ਵੜੇ ਸੀ, ਅੰਦਰ ਵੜ ਕੇ ਉਹਨਾਂ ਨੇ ਜਿਹੜਾ ਹੈਗਾ ਉਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਸਰਿੰਜਾਂ ਅਤੇ ਦਵਾਈਆਂ ਸੀ। ਲੇਕਿਨ ਜਦ ਫੀਮੇਲ ਡਾਕਟਰ ਜੋ ਕਿ ਪ੍ਰੈਗਨੈਂਟ ਸੀ, ਉਹਨੇ ਜਦ ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ 'ਤੇ ਹੀ ਪੁਸ਼ ਕਰਕੇ ਉਹ ਭੱਜਦੇ ਨਜ਼ਰ ਆਏ, ਜੋ ਕਿ CCTV ਦੇ ਵਿੱਚ ਵੀ ਕੈਦ ਹੋਇਆ। ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜੀ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ ਕਿ ਕਿਸੇ ਵੀ ਤਰ੍ਹਾਂ ਕੋਈ ਵੀ ਇੱਥੇ ਜਿਹੜਾ ਸਿਕਿਉਰਿਟੀ ਗਾਰਡ ਹੈ ਰਾਤ ਦੇ ਸਮੇਂ ਕਿ ਉਸੇ ਤਰ੍ਹਾਂ ਦਾ ਕੋਈ ਸਿਕਿਉਰਿਟੀ ਗਾਰਡ ਇੱਥੇ ਮੌਜੂਦ ਨਹੀਂ ਹੈ। ਔਰ ਜਿਹੜੇ ਫੀਮੇਲ ਸਟਾਫ ਹੈ, ਡਾਕਟਰਸ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਬਹੁਤ ਅਹਿਮ ਮੁੱਦਾ ਹੈ, ਸਿਕਿਉਰਿਟੀ ਦੇ ਮੱਦੇਨਜ਼ਰ ਬਹੁਤ ਅਹਿਮ ਮੁੱਦਾ ਹੈ ਜਿਸ ਨੂੰ ਲੈ ਕੇ ਔਰ ਸੀਨੀਅਰ ਡਾਕਟਰ ਨੇ, ਫੀਮੇਲ ਡਾਕਟਰਸ ਨੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਖਾਸ ਤੌਰ 'ਤੇ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਕਾਫੀ ਸਟ੍ਰਾਈਕ ਹੋਈ ਸੀ, ਹੰਗਾਮਾ ਹੋਇਆ ਸੀਗਾ, ਕਾਫੀ ਦਿਨ ਇਹ ਸਟ੍ਰਾਈਕ ਚੱਲੀ ਔਰ ਮੁੱਦਾ ਇਹੀ ਸੀਗਾ ਸਿਕਿਉਰਿਟੀ ਨੂੰ ਲੈ ਕੇ। ਲੇਕਿਨ ਇੱਥੇ ਇਸ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੋਇਆ ਕਿ ਆਖਿਰ ਸਿਕਿਉਰਿਟੀ ਨੂੰ ਫੀਮੇਲ ਸੀਨੀਅਰ ਡਾਕਟਰਸ ਨੇ ਸਾਡੇ ਨਾਲ, ਮੈਮ ਕਿਉਂਕਿ ਕੱਲ੍ਹ ਰਾਤ ਨੂੰ ਜਿਹੜੀ ਵੀ ਘਟਨਾ ਹੋਈ ਹੈ, ਕਹਿ ਸਕਦੇ ਮੰਦਭਾਗੀ ਹੈ, ਲੇਕਿਨ ਪਹਿਲਾਂ ਸਟ੍ਰਾਈਕ ਹੋਈ, ਜਿਹੜਾ ਕੋਲਕਾਤਾ ਦੇ ਵਿੱਚ ਰੇਪ ਮਰਡਰ ਹੋਇਆ, ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਇੱਥੇ ਕੋਈ ਸਿਕਿਉਰਿਟੀ ਗਾਰਡ ਹੀ ਤੈਨਾਤ ਨਹੀਂ ਹੁੰਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕੋਈ ਸਿਕਿਉਰਿਟੀ ਅਰੇਂਜਮੈਂਟਸ ਗਵਰਨਮੈਂਟ ਵੱਲੋਂ ਤਾਂ ਪ੍ਰੋਵਾਈਡ ਨਹੀਂ ਕੀਤੇ ਗਏ ਹੈ, ਅਤੇ ਜੋ ਵੀ ਅਸੀਂ ਕਰਦੇ ਹਾਂ ਆਪਣੇ ਲੈਵਲ 'ਤੇ ਹੀ ਕਰੀਦਾ, ਅਤੇ ਐਸ ਸੱਚ ਕੋਈ ਸਿਕਿਉਰਿਟੀ ਗਾਰਡ, ਕੋਈ ਹੋਰ ਸਿਕਿਉਰਿਟੀ ਪਰਸਨਲ ਨਹੀਂ ਪ੍ਰੋਵਾਈਡ ਕੀਤਾ। ਕਿਤੇ ਨਾ ਕਿਤੇ ਡਰ ਦਾ ਮਾਹੌਲ ਨਹੀਂ ਹੁੰਦਾ ਰਾਤ ਨੂੰ, ਤੁਸੀਂ ਕਿਹਾ ਕਿਉਂਕਿ ਬਹੁਤ ਵੱਡਾ ਏਰੀਆ ਟਕੌਲੀ ਦਾ, ਸੋਸਾਇਟੀ ਦੇ ਨਾਲ ਨਾਲ ਕਲੋਨੀ ਏਰੀਆ ਵੀ ਨਾਲ? ਹਾਂਜੀ ਬਿਲਕੁਲ, ਹਰ ਕਿਸਮ ਦਾ ਮਰੀਜ਼ ਆਉਂਦਾ, ਸਾਰੇ ਮਰੀਜ਼ ਫੈਮਿਲੀ ਓਰੀਐਂਟਡ ਨਹੀਂ ਹੁੰਦੇ, ਕੁਛ ਮਰੀਜ਼ ਜਿਹੜੇ ਹੈਗੇ ਹੈ ਐਡਿਕਟਸ ਵੀ ਹੁੰਦੇ ਹੈ, ਕਈ ਆਲਰੇਡੀ ਜਿਹੜੇ MLR ਕੇਸਿਸ 'ਚ ਆ ਰਹੇ ਹੈ ਉਹਨਾਂ ਦਾ ਟੈਂਪਰਾਮੈਂਟ ਤੁਸੀਂ ਖੁਦ ਸਮਝੋ ਕਿਆ ਹੈ, ਜਿਹੜੇ ਮਰੀਜ਼ ਲੜ ਝਗੜ ਕੇ ਆ ਰਹੇ ਹੈ, ਐਂਟੀ ਪਾਰਟੀਜ਼ ਆ ਰਹੀ ਹੈ, ਉਹ ਇੱਕ ਦੂਜੇ ਨੂੰ ਦੇਖ ਕੇ ਐਗਰੈਸਿਵ ਵੀ ਹੋ ਜਾਂਦੇ ਹੈ, ਅਤੇ ਇਕੱਲੇ ਇੱਕੋ ਹੀ ਡਾਕਟਰ ਜਿਹੜਾ ਔਨ ਡਿਊਟੀ 'ਤੇ ਬੈਠਾ ਹੈ, ਅਤੇ ਨਾਲ ਉਹਦੇ ਇੱਕ ਫੀਮੇਲ ਸਟਾਫ ਹੈ, ਅਤੇ ਦੋ ਲੇਡੀਜ਼ ਜਿਹੜੀਆਂ ਹੈਗੀਆਂ, ਰਾਤ ਨੂੰ ਤੁਸੀਂ ਖੁਦ ਸੋਚੋ ਕਿ ਅਗਰ ਹੋਸਪਿਟਲ ਇੱਕ ਪਬਲਿਕ ਪਲੇਸ ਹੈ, ਅਤੇ ਪਬਲਿਕ ਪਲੇਸ ਦੇ ਉੱਤੇ ਜੇ ਕੋਈ ਬਣਦੇ ਸਿਕਿਉਰਿਟੀ ਅਰੇਂਜਮੈਂਟਸ ਨਹੀਂ ਹੋਣਗੇ ਔਰ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਤਾਂ ਕੌਣ ਰਿਸਪੋਂਸੀਬਲ ਹੈ? ਇਟ ਇਜ਼ ਦ ਰਿਸਪੋਂਸੀਬਿਲਿਟੀ ਆਫ ਐਡਮਿਨਿਸਟ੍ਰੇਸ਼ਨ, ਦੇ ਮਸਟ ਲੁੱਕ ਆਫਟਰ ਦ ਪੀਪਲ ਹੂਮ ਦੇ ਹੈਵ ਹਾਇਰਡ, ਉਹਨਾਂ ਦੇ ਸਿਕਿਉਰਿਟੀ ਲਈ, ਉਹਨਾਂ ਦੀ ਜੋ ਵੀ ਡਿਊ ਬਣਦੀ ਇੱਕ ਡਾਕਟਰ ਦੀ ਰਿਸਪੈਕਟ ਹੈ। ਇਸ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਡਰ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਹੈ, ਜਿਸ ਤਰ੍ਹਾਂ ਦੀ ਉਹ ਅੰਦਰ ਵੜੇ ਹੈ, ਕੋਈ ਤੇਜ਼ ਹਥਿਆਰ ਵੀ ਹੋ ਸਕਦਾ ਸੀ ਉਹਨਾਂ ਦੇ ਕੋਲ, ਅਟੈਕ ਵੀ ਕਰ ਸਕਦੇ ਸੀ? ਬਿਲਕੁਲ ਹੋ ਸਕਦਾ ਸੀ ਸਰ, ਡਾਕਟਰ ਪ੍ਰਭਜੋਤ ਨਾਲ ਬਹੁਤ ਅਨਫੋਰਚੁਨੇਟ ਇੰਸੀਡੈਂਟ ਹੋਇਆ, ਜੋ ਵੀ ਹੋਇਆ ਉਹਨਾਂ ਦੇ ਕੋਲ ਕੋਈ ਹਥਿਆਰ ਹੋ ਸਕਦਾ ਸੀ, ਔਰ ਜਿਹੜੇ ਲੋਕਾਂ ਨੇ ਇੰਸੀਡੈਂਟਸ ਨੂੰ ਇਹ ਜੋ ਵੀ ਹਰਕਤ ਕੀਤੀ ਹੈ, ਇਹ ਲੋਕ ਤਾਂ ਵੈਸੇ ਹੀ ਬਹੁਤ ਨੋਟੋਰੀਅਸ ਹੁੰਦੇ ਆ, ਇਹਨਾਂ ਕੋਲ ਕੋਈ ਨਾ ਕੋਈ ਔਜ਼ਾਰ, ਕੋਈ ਨਾ ਕੋਈ ਇਹੋ ਜਿਹੀ ਕਿਰਚ ਕੁਛ ਵੀ ਹੋ ਸਕਦਾ ਜਿਹੜਾ ਕਿ ਆਉਂਦੇ ਜਾਂਦੇ ਕਿਸੇ ਨੂੰ ਹਾਰਮ ਕਰ ਸਕਦੇ, ਉਹਨਾਂ ਨੂੰ ਕਿਸੇ ਦੀ ਲਾਈਫ ਤੋਂ ਕੋਈ ਮਤਲਬ ਨਹੀਂ। ਬਹੁਤ ਜ਼ਰੂਰੀ ਅਹਿਮ ਹੈ। ਸੀਨੀਅਰ ਡਾਕਟਰ ਵੀ ਸਾਡੇ ਨਾਲ ਨੇ ਜੋ ਕਿ ਕੱਲ੍ਹ ਰਾਤ ਨੂੰ ਇੱਥੇ ਮੌਜੂਦ ਸੀ। ਡਾਕਟਰ ਰਾਜੇਸ਼,
ਕਿਉਂਕਿ ਇਹ ਜਿਹੜੀ ਵੀ ਮੈਮ ਨੇ ਦੱਸਿਆ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਕੋਈ ਸਿਕਿਉਰਿਟੀ ਗਾਰਡ ਇੱਥੇ ਨਹੀਂ ਤੈਨਾਤ ਹੁੰਦਾ, ਦਿਨ ਦੇ ਵਿੱਚ ਵੀ ਨਹੀਂ ਹੈ, ਰਾਤ ਤਾਂ ਹੈ ਹੀ। ਹਾਂਜੀ ਹਾਂਜੀ, ਇਹ ਤਾਂ ਬਹੁਤ ਦੇਰ ਤੋਂ ਚੱਲ ਰਹੀ ਹੈ ਜੀ, ਇਹ ਹੁਣ ਤੋਂ ਨਹੀਂ, ਇਹ ਤਾਂ ਬਹੁਤ ਦੇਰ ਤੋਂ ਇੱਥੇ ਸਿਕਿਉਰਿਟੀ ਗਾਰਡ ਹੀ ਨਹੀਂ ਹੈ। ਅਸੀਂ ਬਹੁਤ ਵਾਰ ਸਰਕਾਰ ਨੂੰ ਅਵੇਅਰ ਵੀ ਕੀਤਾ ਵੀ ਸਿਕਿਉਰਿਟੀ ਗਾਰਡ ਦਿਓ। ਹਾਂਜੀ ਹਾਂਜੀ, ਬਹੁਤ ਵਾਰ ਅਵੇਅਰ, ਸਾਡੀ ਡਿਮਾਂਡ ਵੀ ਇਹੀ ਹੈ ਜੀ, ਸਾਡੀ ਸਿਕਿਉਰਿਟੀ ਕਿੰਨੇ ਵਾਰ ਕਹਿ ਚੁੱਕੇ ਹਾਂ ਸਰ, ਅਸੀਂ ਸੰਕੇਤਿਕ ਹੜਤਾਲ ਕਰ ਰਹੇ ਹਾਂ। ਹਾਂਜੀ, ਸੰਕੇਤਿਕ ਹੜਤਾਲ ਕਰ ਰਹੇ ਹਾਂ, ਤਿੰਨ ਦਿਨ ਦੀ ਸਿਰਫ, ਅੱਧੇ ਘੰਟੇ ਲਈ ਬੰਦ ਕਰ ਰਹੇ ਹਾਂ ਓਪੀਡੀ, ਅੱਧੇ ਘੰਟੇ ਲਈ। ਤਿੰਨ ਮੇਨ ਡਿਮਾਂਡ ਤਾਂ ਇਹੀ ਹੈ ਡਾਕਟਰ ਸਾਹਿਬ ਕਿ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਲੇਕਿਨ ਇਸ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਪ੍ਰਸ਼ਾਸਨ ਤੇ ਖੜਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਕੱਲ ਰਾਤ ਨੂੰ ਹੋਇਆ ਕੀ ਸੀ ਐਕਚੁਅਲ, ਤੁਸੀਂ ਵੀ ਰਾਤ ਮੌਜੂਦ ਸੀਗੇ? ਸਰ ਮੈਂ ਡਾਕਟਰ ਪ੍ਰਾਜੋਤ ਦਾ ਮੇਰੇ ਕੋਲ ਸਾਢੇ 7 ਵਜੇ ਦੇ ਕਰੀਬ ਫੋਨ ਆਇਆ, ਉਹਨਾਂ ਨੇ ਮੈਨੂੰ ਘਟਨਾ ਬਾਰੇ ਦੱਸਿਆ। ਇਮੀਡੀਏਟਲੀ ਮੈਂ, ਮੇਰਾ ਖਿਆਲ 15 ਕੁ ਮਿੰਟ ਲੱਗੇ ਹੋਣਗੇ, ਅਤੇ ਮੈਂ ਇੱਥੇ ਪਹੁੰਚ ਗਿਆ। ਜਦੋਂ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੰਸੀਡੈਂਸ ਹੋਇਆ, ਅਸੀਂ ਇਮੀਡੀਏਟਲੀ ਪੁਲਿਸ ਬੁਲਾਈ, ਅਤੇ ਪੁਲਿਸ ਨੇ ਵੀ ਈਵਨ ਪ੍ਰੋਂਪਟ ਐਕਸ਼ਨ ਕੀਤਾ। ਨੋ ਡਾਊਟ, ਪੁਲਿਸ ਦੀ ਮੈਂ ਕਾਰਜ ਤੇ ਕੋਈ ਉਹ ਨਹੀਂ ਕਰ ਰਿਹਾ, ਉਹਨਾਂ ਨੇ ਪ੍ਰੋਂਪਟ ਐਕਸ਼ਨ ਕੀਤਾ। ਹਾਂਜੀ, ਡਾਕਟਰ ਮੈਮ ਦੱਸ ਰਹੇ ਸੀ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਬੈਡ ਆਂਸਰ ਨੇ, ਕਿਉਂਕਿ ਹੋਸਪਿਟਲ ਹੈ, ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ, ਲੇਕਿਨ ਉਹਨਾਂ ਸੀਨੀਅਰ ਫੀਮੇਲ ਡਾਕਟਰ ਹੁੰਦੀ ਹੈ, ਨਰਸਿੰਗ ਸਟਾਫ ਹੁੰਦੀ ਹੈ, ਕਿਸੇ ਤਰ੍ਹਾਂ ਦਾ ਕੋਈ ਸਿਕਿਉਰਿਟੀ ਗਾਰਡ ਦਿਨ 'ਚ ਵੀ ਤੈਨਾਤ ਨਹੀਂ ਹੈ, ਰਾਤ ਦਾ ਝੜ ਦਿਓ? ਹਾਂਜੀ ਹਾਂਜੀ, 24 ਘੰਟੇ ਤਨਾਵ ਕੋਈ ਮਤਲਬ ਜਿਵੇਂ ਹੁੰਦਾ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜੀ, ਖੁੱਲ੍ਹਾ ਛੱਡਤਾ ਕਿਸੇ, ਬਿਲਕੁਲ ਹੀ ਖੁੱਲ੍ਹਾ, ਮਤਲਬ ਕੋਈ ਉਹ 'ਤੇ ਚੈੱਕ ਨਹੀਂ, ਅਤੇ ਰਾਤ ਨੂੰ ਕੋਈ ਦਿਨੇ ਚੈੱਕ ਨਹੀਂ, ਕੋਈ ਕਮਰੇ 'ਚ ਵੜ ਜੇ, ਕੋਈ ਐਮਰਜੈਂਸੀ 'ਚ ਇੱਦਾਂ ਜਿਵੇਂ ਸ਼ਰਾਬੀ ਆ ਜਾਂਦੇ ਰਾਤ ਨੂੰ, ਆਮ ਤੌਰ 'ਤੇ ਹੁੰਦਾ ਇਹ ਹਰ ਹਸਪਤਾਲ 'ਚ ਹੋ ਰਿਹਾ ਪੰਜਾਬ ਦੇ, ਈਵਨ ਬਹੁਤ ਹਸਪਤਾਲਾਂ 'ਚ ਹੁੰਦਾ ਜਿੱਥੇ ਸਿਕਿਉਰਿਟੀ ਨਹੀਂ ਹੈ। ਠੀਕ ਹੈ, ਉੱਥੇ ਕੀ ਹੁੰਦਾ, ਕੋਈ ਸ਼ਰਾਬੀ ਆ ਜਾਂਦਾ ਸ਼ਰਾਬ ਪੀ ਕੇ, ਜਾਂ ਕੋਈ ਨਸ਼ਾ ਕਰਕੇ, ਜਾਂ ਹੋਰ ਤਰ੍ਹਾਂ ਦੇ ਲੋਕ ਹੈ ਨਾ, ਕਈ ਕਈ ਬੈਡ ਆਂਸਰ ਹੁੰਦੇ ਆ, ਉਹ ਆ ਜਾਂਦੇ ਆ, ਉਹ ਹੜਦਮ ਇੱਕਦਮ ਐਮਰਜੈਂਸੀ 'ਚ ਆ ਜਾਂਦੇ ਆ। ਹੁਣ ਸਟਾਫ ਇਕੱਲਾ ਜੀ, ਹੁਣ ਦੋ ਲੇਡੀਜ਼ ਸਟਾਫ ਆ, ਲੈਟ ਅਸ ਸਪੋਜ਼, ਅਤੇ ਉਹ 100 ਬੰਦਾ ਵੜ ਗਿਆ, ਮੰਨ ਲਓ 50 ਬੰਦੇ ਵੜ ਗਏ, ਕਿਵੇਂ ਕੰਟਰੋਲ ਕਰ ਲਓਗੇ ਤੁਸੀਂ, ਹੈ ਨਾ? ਸਿਕਿਉਰਿਟੀ ਗਾਰਡ ਥੋੜ੍ਹਾ ਜਿਹਾ ਮਤਲਬ ਸਰਕਾਰ ਨੂੰ ਸੈਂਸਿਟਿਵ ਹੋਣਾ ਚਾਹੀਦਾ ਇਹ ਵਿਸ਼ੇ 'ਤੇ, ਇਹ ਤਾਂ ਸਾਨੂੰ ਚੱਕਣ ਦੀ ਇਹ ਲੋੜ ਹੀ ਨਹੀਂ ਪੈਣੀ ਸੀ। ਜੇ ਸਰਕਾਰਾਂ ਸਾਡੀਆਂ ਸੈਂਸਿਟਿਵ ਹੁੰਦੀਆਂ, ਇੱਥੋਂ ਤੱਕ ਨੌਬਤ ਆਉਣ ਹੀ ਨਾ ਦਿੰਦੀਆਂ, ਸਾਡੀਆਂ ਸਰਕਾਰੀ ਇਨਸੈਂਸਿਟਿਵ ਹੋਣ, ਕੀ ਕਰੀਏ? ਬਹੁਤ ਮੁੱਦਾ ਵੀ ਬਹੁਤ ਹੀ ਕਹਿ ਸਕਦੇ ਸੈਂਸਿਟਿਵ ਹੈ ਕਿ ਡਾਕਟਰ ਇੱਕ ਆਪਣਾ ਕੰਮ ਕਰ ਰਿਹਾ, ਹਰ ਤਰ੍ਹਾਂ ਦਾ ਮਰੀਜ਼ ਇੱਥੇ ਪਹੁੰਚ ਰਿਹਾ, ਲੇਕਿਨ ਡਾਕਟਰ ਦੀ ਸਿਕਿਉਰਿਟੀ ਕੀ ਹੈ? ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਇਹ ਹੁਣ ਘਟਨਾ ਹੋਈ ਹੈ, ਇਹ ਘਟਨਾ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜਿਹੜਾ ਪ੍ਰਸ਼ਾਸਨ 'ਤੇ ਜ਼ਰੂਰ ਖੜਾ ਹੋ ਰਿਹਾ, ਪੁਲਿਸ ਅਤੇ ਖੜਾ ਹੋ ਰਿਹਾ ਕਿ ਆਖਿਰ ਇੰਨਾ, ਕਿਉਂਕਿ ਦਿਨ ਦਾ ਸਮਾਂ, ਚਲੋ ਦਿਨ ਦੇ ਸਮੇਂ ਤਾਂ ਇਹ ਹੁੰਦਾ ਕਿ ਲੋਕ ਹੈਗੇ ਹੈ, ਹੋਰ ਸਟਾਫ ਹੈਗਾ, ਲੇਕਿਨ ਰਾਤ ਦਾ ਸਮਾਂ ਫੀਮੇਲ ਸਟਾਫ ਹੁੰਦੀ ਹੈ, ਨਰਸਿੰਗ ਸਟਾਫ ਹੁੰਦਾ, ਪੈਰਾਮੈਡੀਕਲ ਸਟਾਫ ਹੁੰਦਾ, ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ।